अस्सलाम वालेकुम। की हाल चाल है सारे दा? उम्मीद है सारे ठीक होंगे, खैर खैरियत ना। और भैन भरा माँ प्यो सब वधिया? सब ओके। और की हाल चाल है? और रंग भाग लगे पिने? चलो अल्लाह पाक ज्यादा तो ज्यादा देवे, ज्यादा तो ज्यादा नवाजे अल्लाह पाक। देखो जिन्हां नूं अल्लाह पाक ने दिता है ना, नवाजिया होया ठीक है, फिर उन्हां दे काम भी वध जांदे ने, है नौकर चाकर रख लैंदे ने, कारोबार वध जांदा है ठीक है। ते अगो फिर वो अल्लाह पाक ने उन्हां नूं इन्ना नवाजिया कि उन्हां दे हथों अगां वो लोकां नूं रोजी दे रहे हुंदे ने। ते रब दा बहुत बहुत, अगर तुसी भी नौकर चाकर रखे ने अपने हथों, उन्हां नूं तनखावां दिंदे जे ठीक है, ते अल्लाह दा बहुत बहुत शुक्र अदा करया करो कि रब ने तुहानूं देण वालियां च रख्या, लैण वालियां च नहीं रख्या। रब ने तुहानूं देण वालियां च रख्या, ते जे तुहानूं अल्लाह ने देण वालियां च रख्या ना, ते वेखो जिहड़ा तुहाडा नौकर है ना, वो सुबह नाश्ता करके आउंदा, बल्कि नाश्ता भी नहीं करके आउंदे, कोई जल्दी आ जाते ने, कोई नाश्ता करके भी आ जाते ने ठीक है। एक मैं रियलिटी गल कर रही हूँ, जो कुछ अजकल दुनिया ते चल रहा है ठीक है, हो सकता है तुसी चंगे हो, इस तरह के नहीं हो, लेकिन पंजे उंगलियां बराबर ते नहीं होंदिया ना। हुण नौकर सवेरे सवेरे आएगा ठीक है, वो तुहाडा कमरा भी साफ करेगा, साफ सफाई करेगा, हर चीज़ तुहानूं वो ओके मिलेगी अगो ठीक है, क्योंकि तुसी उन्हूं तनख्वाह देनी ठीक है, वो सारा काम करेगा, आके वेखेगा। ते देखो जिहड़ा नौकर हुंदा ना, वो तुहाडे नाल रहन लग पैंदा है, तुहाडे नाल उठन बहन लग पैंदा है, सारा दिन वो तुहाडे नाल गुजारदा है, तुहानूं जी जी करदा है, ते शाम नूं वो घर जांदा है अपने बच्चियां विच है। ते जिस तरह दी हुण महंगाई दा दौर चलदा पिया, तुसी बाहर जो ज़कातां देंदे हो, बाहर अपने रिजक दा वो कटदे हो ज़कात है, ते मदद अमदाद देंदे हो, ते जे तुहाडा नौकर उनकी सैलरी विचों उहदा खर्चा नहीं पूरा हो रहा, उहदे घर दे खर्चे पूरे नहीं हो रहे हैं, ते फिर ये भी तो ज्यादती है ना, क्योंकि जो तुसी बाहर देंदे हो ना जाके अपना ज़कात मदद अमदाद, वो अपने नौकरां नूं भी दिता करो, अपने नौकरां नूं भी पुछया करो, अपने माली हाली उन्हां दी भी अमदाद करया करो, तनख्वाह तो अलावा उन्हां दी बीवी बच्चों के कपड़ियां लई पैसे राशन, क्योंकि अजकल महंगाई दे विच तुहानूं पता तनखावां ते किहड़ा गुजारा चल रहा है, बहुत मुश्किल हालात ने, जिन्हां दे बच्चे ने फैमिलियां ने बहुत मुश्किल नाल गुजारा हुंदा। नौकर बेचारा तुहानूं सारा दिन जी जी करदिआं उहदी दिहाड़ी गुजर जांदी है, क्योंकि उहदा अखलाक है, क्योंकि ना भी जी करे तो, क्योंकि उहने तो तनखाह लैनी कम दी ठीक है, ते बाद टाइम मैं वेख्या कि बहुत एहतराम करते ने अपने साहबां दा, कुछ साहब भी इस तरह के होंगे ने कि चीज़ कोल भी पई होवे ना, जिवें नाल पई है, तो उन्हें नौकर नूं आवाज़ देनी, आखना मैनू लभ के दे कित्थे आ, आप नहीं हाथ लाना, आप नहीं चुकनी। ते ठीक है जे नौकर अपनी पूरी ड्यूटी निभांदा है, जिम्मेदारी पूरी अच्छे तरीके नाल निभांदा है ना, उत्थे मालक नूं भी चाहिए कि नौकर इस तरह ही फैमिली का एक हिस्सा बन जाता है, क्योंकि जदों सारा दिन गुजारना उन्हें कई कई तो मतलब सारी उम्र ही गुजार देंगे ने ना अपने साहबां की खिदमत विच, क्योंकि खानदानी भी नौकर होंगे ने, कोई भी उन्हां दी अगो वालद भी नौकरी करते ने, फिर अगो उन्हां दे बच्चे भी नौकरी करते ने, फिर अगो उन्हां दे बच्चे भी नौकरी करते ने, इस तरह उन्हां दी सारियां पीढ़ियां ही खिदमत विच गुजर जांदियां ने अपने साहबां दी ठीक है। ते बाद जगह ते मैं वेख्या कि उन्हां नूं मण दाणियां दा दे देणगे, दुध दे देणगे, ते बस थोड़ा बहुता पैसे खर्चा दे देणगे, तनखाह भी पूरी सही तरह ढंग नाल नहीं देणगे। देखो ये भी एक किसी का हक मारना ना, ये भी हक खाना बड़ी ज्यादती है ठीक है। ते जे सवाब लैना चाहते हो ना भी पूरा सवाब, तो यह वेखो भी साढ़े नौकर साढ़े तो किन्ना क खुश ने, है साढ़े नाल दे हमसाए गरीब तबका जिहड़ा वो साडा उन्हां ते की हकूक है, की साडा हक बनता उन्हां ते ठीक है। ते अल्लाह पाक जे तुहानूं देण वालियां च रख्या ना, ते तुहाडे हथों तुसीं अल्लाह पाक दवाउंदा है, ते खुले दिल ना दित्ता करो, खुले दिल ना
ਜਿਹੜਾ ਨਾ ਰੱਬ ਓਨਾ ਹੀ ਵਧਾ ਕੇ ਦਿੰਦਾ, ਓਨਾ ਹੀ ਰੱਬ ਤੁਹਾਡੇ ਰਿਜ਼ਕ 'ਚ ਇਜ਼ਾਫਾ ਪਾਉਂਦਾ ਹੈ। ਠੀਕ ਹੈ, ਭਾਵੇਂ ਮੇਰੀਆਂ ਗੱਲਾਂ ਤੁਹਾਨੂੰ ਲੱਗਣ ਮਾੜੀਆਂ, ਠੀਕ ਹੈ, ਇਹ ਗੱਲਾਂ ਕਰਨੀਆਂ ਸੱਚੀਆਂ। ਮੈਨੂੰ ਝੂਠ ਬੋਲਣ ਦੀ ਆਦਤ ਨਹੀਂ ਹੈਗੀ, ਠੀਕ ਹੈ, ਅਤੇ ਨਾ ਹੀ ਮੈਂ ਗੱਲਾਂ ਕਿੱਧਰੋਂ ਸਿੱਖ ਕੇ ਮੜ ਘੜ ਕੇ ਅਤੇ ਪੜ੍ਹ ਕੇ ਕਰਨੀ ਆ। ਠੀਕ ਹੈ, ਇਹ ਮੇਰੀਆਂ ਆਪਣੀਆਂ ਗੱਲਾਂ ਨੇ, ਅਤੇ ਇਹ ਜੋ ਕੁਛ ਵੀ ਮੈਂ ਬੋਲਣੀ ਆ ਨਾ, ਇਹ ਜੋ ਕੁਛ ਅੱਜ ਕੱਲ੍ਹ ਚੱਲ ਰਿਹਾ ਨਾ ਦੁਨੀਆ ਦੇ ਹਾਲਾਤ, ਉਹਨਾਂ 'ਤੇ ਮੈਂ ਗੱਲ ਕਰਨੀ ਹੈ। ਠੀਕ ਹੈ, ਕਿ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ, ਅਤੇ ਜੇ ਤੁਹਾਡਾ ਨੌਕਰ ਤੁਹਾਡੇ ਤੋਂ ਖੁਸ਼ ਹੈ ਨਾ, ਉਹਦਾ ਤੁਸੀਂ ਪੂਰਾ ਖਿਆਲ ਰੱਖ ਰਹੇ ਜੇ, ਉਹਨਾਂ ਦੇ ਬੱਚਿਆਂ ਦਾ ਰਾਸ਼ਨ ਖਰਚਾ ਹਰ ਚੀਜ਼ ਪੂਰੀ ਹੋ ਰਹੀ ਹੈ ਨਾ, ਤਾਂ ਨੌਕਰ ਨੇ ਤਾਂ ਤੁਹਾਨੂੰ ਦੁਆਵਾਂ ਹੀ ਦੇਣੀਆਂ ਨੇ। ਹੈ ਮੇਰਾ ਸਾਹਿਬ ਬੜਾ ਚੰਗਾ, ਉਹਨੇ ਜਿੱਥੇ ਇੱਕ ਵਾਰੀ ਜੀ ਕਰਨਾ ਉੱਥੇ ਤੁਹਾਨੂੰ 10 ਵਾਰੀ ਜੀ ਕਰੇਗਾ, ਕਿ ਮੇਰਾ ਸਾਹਿਬ ਮੇਰੇ ਨਾਲ ਇੰਨਾ ਤਾਵਨ ਕਰਦਾ ਹੈ, ਅਤੇ ਮੈਂ ਆਪਣੇ ਸਾਹਿਬ ਨੂੰ ਸ਼ਿਕਾਇਤ ਦਾ ਮੌਕਾ ਹੀ ਨਾ ਦੇਵਾਂ। ਅਤੇ ਜੇ ਤੁਸੀਂ ਉਹਨਾਂ ਨਾਲ ਰਿਸ਼ਤਾ ਇਹੀ ਰੱਖਣਾ ਹੈ ਕਿ ਮੈਂ ਮਾਲਕ ਹਾਂ, ਸਾਹਿਬ ਹਾਂ, ਹੈ, ਅਤੇ ਇਹ ਨੌਕਰ ਹੈ, ਚੱਲ ਉਹਨੂੰ ਅੱਖਾਂ ਕੱਢਦੇ ਰਹਿਣਾ, ਅਤੇ ਗਾਲ ਮੰਦਾ ਕਰਦੇ ਰਹਿਣਾ, ਇਸ਼ਾਰਿਆਂ 'ਤੇ ਚਲਾਉਂਦੇ ਰਹਿਣਾ, ਠੀਕ ਹੈ, ਅਤੇ ਇਹ ਵੀ ਰੱਬ ਨੂੰ ਜਿਹੜਾ ਨਾ ਇਹ ਚੀਜ਼ਾਂ ਨਹੀਂ ਪਸੰਦ ਹੈਗੀਆਂ। ਠੀਕ ਹੈ, ਨੌਕਰ ਵੀ ਇੱਕ ਫੈਮਿਲੀ ਦਾ ਹਿੱਸਾ ਬਣ ਜਾਂਦਾ ਹੈ ਜਦੋਂ ਉਹ ਤੁਹਾਡੇ ਨਾਲ ਰਹਿੰਦਾ, ਤੁਹਾਡੀ ਹਰ ਚੀਜ਼ ਦਾ ਖਿਆਲ ਰੱਖਦਾ, ਖਿਦਮਤ ਕਰਦਾ, ਅਤੇ ਉਹਦਾ ਵੀ ਹੱਕ ਪੂਰਾ ਦਿਆ ਕਰੋ। ਸੈਲਰੀ ਤੋਂ ਇਲਾਵਾ ਵੀ ਉਹਦੇ ਨਾਲ, ਉਹਦੇ ਬੱਚਿਆਂ ਦੇ ਨਾਲ ਤਾਵਨ ਕਰਿਆ ਕਰੋ, ਉਹਨੂੰ ਮਦਦ ਅਮਦਾਦ ਦਿਆ ਕਰੋ, ਕਿਉਂਕਿ ਨੌਕਰੀਆਂ ਤਨਖਾਹਾਂ ਦੇ ਵਿੱਚ ਘਰ ਦੇ ਖਰਚੇ ਬਹੁਤ ਮੁਸ਼ਕਲ ਨੇ। ਠੀਕ ਹੈ, ਅਤੇ ਜੇ ਮੇਰੀ ਗੱਲ 'ਤੇ ਕੋਈ ਅਮਲ ਕਰੋਗੇ ਤਾਂ ਵੀ ਖੁਸ਼ ਰਹੋ, ਜੇ ਨਹੀਂ ਕਰੋਗੇ ਤਾਂ ਵੀ ਖੁਸ਼ ਰਹੋ, ਹੈ, ਕੋਈ ਟੈਨਸ਼ਨ ਨਹੀਂ ਹੈਗੀ। ਠੀਕ ਹੈ, ਮੇਰਾ ਇਹ ਫਰਜ਼ ਬਣਦਾ ਕਿ ਮੈਂ ਚੰਗੀ ਗੱਲ ਤੁਹਾਨੂੰ ਦੱਸਾਂ, ਅਮਲ ਕਰਨਾ ਨਾ ਕਰਨਾ ਉਹ ਤੁਹਾਡੀ ਮਰਜ਼ੀ। ਠੀਕ ਹੈ, ਜਿਵੇਂ ਹੁਣ ਈਦ ਆ ਰਹੀ ਹੈ, ਤੁਸੀਂ ਆਪਣਾ ਰਮਜ਼ਾਨ ਵਿੱਚ ਜ਼ਕਾਤ ਕੱਢਦੇ ਹੋ, ਲੋਕਾਂ ਨੂੰ ਦਿੰਦੇ ਹੋ, ਹੈ, ਆਪਣੇ ਰਿਜ਼ਕ ਦੀ ਆਪਣੇ ਅਮਦਾਦ ਵੈਸੇ ਸਵਾਬ ਵਾਸਤੇ ਕਰਦੇ ਹੋ। ਠੀਕ ਹੈ, ਆਪਣੇ ਨੌਕਰਾਂ ਨੂੰ ਵੀ ਤਨਖਾਹ ਤੋਂ ਇਜ਼ਾਫੀ, ਉਹਨਾਂ ਨੂੰ ਕੱਪੜਿਆਂ ਦੇ ਪੈਸੇ ਦੇ ਦਿੱਤੇ, ਈਦ ਦੀ ਖਰਚੀ ਦੇ ਦਿੱਤੀ, ਆਪਣੀ ਜ਼ਕਾਤ ਵਿੱਚੋਂ ਉਹਨਾਂ ਨੂੰ ਕੋਈ ਮਦਦ ਅਮਦਾਦ ਦੇ ਦਿੱਤੀ, ਤਾਂ ਕਿ ਉਹ ਵੀ ਆਪਣੇ ਬੀਵੀ ਬੱਚਿਆਂ ਨੂੰ ਅੱਛੇ ਤਰੀਕੇ ਨਾਲ ਈਦ ਕਰਾਉਣ, ਕੱਪੜੇ ਲੈ ਕੇ ਦੇਣ, ਉਹਨਾਂ ਦੇ ਵੀ ਬਾਲ ਬੱਚੇ ਖੁਸ਼ ਹੋ ਜਾਣ, ਅਤੇ ਉਹ ਤੁਹਾਡੇ 'ਤੇ ਖੁਸ਼ ਹੋ ਜਾਣ, ਅਤੇ ਤੁਹਾਡੇ 'ਤੇ ਅੱਲਾ ਖੁਸ਼ ਹੋ ਜਾਵੇ। ਹੈਂ, ਠੀਕ ਹੈ, ਇਸੇ ਤਰ੍ਹਾਂ ਹੈ, ਜੇ ਤੁਸੀਂ ਆਪਣੇ, ਦੇਖੋ ਹੁਣ ਸਾਡਾ ਮਾਲਕ ਹੈ ਅੱਲਾ, ਠੀਕ ਹੈ, ਅਸੀਂ ਰੋਜ਼ੇ ਰੱਖਣੇ ਹਾਂ, ਇਬਾਦਤਾਂ ਕਰਨੇ ਹਾਂ, ਆਪਣੇ ਅੱਲਾ ਨੂੰ ਖੁਸ਼ ਕਰਨੇ ਹਾਂ, ਅੱਲਾ ਪਾਕ ਸਾਡੇ ਰਿਜ਼ਕ 'ਚ ਇਜ਼ਾਫਾ ਕਰਦਾ, ਸਾਨੂੰ ਸਬਰ ਦਿੰਦਾ, ਸਾਨੂੰ ਸਭ ਤੋਂ ਜ਼ਿਆਦਾ ਰਿਜ਼ਕ ਅਤਾ ਕਰਦਾ, ਸਾਡੇ ਹੱਥੋਂ ਅਗਾਂਹ ਦਵਾਉਂਦਾ ਹੈ, ਅਤੇ ਅੱਲਾ ਪਾਕ ਜੇ ਸਾਡੇ ਅੱਲਾ, ਅਸੀਂ ਵੇਖੋ ਅਸੀਂ ਦਿਲ ਖੁੱਲ੍ਹਾ ਕਰਕੇ ਵੱਡਾ ਕਰਕੇ ਅਗਾਂਹ ਦੂਸਰਿਆਂ ਦੀ ਮਦਦ ਕਰਾਂਗੇ, ਤਾਂ ਰੱਬ ਹੋਰ ਬਰਕਤ ਪਾਉਂਦਾ ਜਾਏਗਾ, ਹੋਰ ਦਿੰਦਾ ਜਾਏਗਾ, ਕਿ ਮੇਰਾ ਬੰਦਾ ਤਾਂ ਬੜੀ ਅੱਛੀ ਤਰ੍ਹਾਂ ਜ਼ਿੰਮੇਦਾਰੀ ਨਿਭਾ ਰਿਹਾ ਹੈ, ਮੇਰਾ ਬੰਦਾ ਮੈਨੂੰ ਰਿਜ਼ਕ ਨਵਾਜ਼ਿਆ ਹੈ, ਅਤੇ ਇਹ ਅੱਗੇ ਵੀ ਲੋਕਾਂ ਦੀ ਮਦਦ ਕਰ ਰਿਹਾ, ਰਿਜ਼ਕ 'ਚ ਇਜ਼ਾਫਾ ਹੁੰਦਾ ਜਾਂਦਾ, ਘਾਟਾ ਨਹੀਂ ਪੈਂਦਾ। ਹੈਂ, ਦਿਲ ਛੋਟਾ ਨਾ ਰੱਖਿਆ ਕਰੋ, ਦਿਲ ਵੱਡਾ ਰੱਖਿਆ ਕਰੋ। ਠੀਕ ਹੈ, ਠੀਕ ਹੈ, ਕਿਉਂਕਿ ਜਿੰਨਾ ਤੁਸੀਂ ਹੱਥੋਂ ਦਿਓਗੇ ਨਾ, ਉਹਨਾਂ ਉਸ ਤੋਂ ਜ਼ਿਆਦਾ ਰੱਬ ਤੁਹਾਨੂੰ ਅਦਾ ਕਰੇਗਾ। ਠੀਕ ਹੈ, ਜੇ ਤੁਹਾਡੇ ਤੋਂ ਤੁਹਾਡਾ ਨੌਕਰ ਖੁਸ਼ ਹੈ, ਤੁਹਾਡਾ ਗਰੀਬ ਹਮਸਾਇਆ ਖੁਸ਼ ਹੈ ਨਾ, ਤਾਂ ਤੁਹਾਡਾ ਅੱਲਾ ਵੀ ਖੁਸ਼ ਹੈ। ਠੀਕ ਹੈ, ਅਤੇ ਜੇ ਜਿਹੜਾ ਤੁਹਾਡੇ ਕੋਲੋਂ ਕੰਮ ਕਰਦਾ ਤੁਹਾਡਾ ਗਰੀਬ ਨੌਕਰ ਨੁਕਰਾਣੀ ਹੈ, ਉਹਨੂੰ ਤੁਸੀਂ ਸਾਰਾ ਦਿਨ ਉਹਨੂੰ ਨਹੀਂ ਚੰਗਾ ਜਾਣਨਾ, ਹੈ, ਤਕਲੀਫ ਦੇਣੀ ਹੈ, ਨਾ ਤਨਖਾਹ ਪੂਰੀ ਦੇਣੀ, ਟਾਈਮ 'ਤੇ ਦੇਣੀ, ਹੈ, ਉਹ ਤੁਹਾਡੇ ਤੋਂ ਦੁਖੀ ਹੈ ਨਾ, ਅਤੇ ਫਿਰ ਸਮਝੋ ਰੱਬ ਵੀ ਨਾਰਾਜ਼ ਹੈ। ਠੀਕ ਹੈ, ਅਤੇ ਆਪਣੇ ਤੋਂ ਮਾੜਾ ਜਿਹੜਾ ਨਾ, ਉਹਦੀ ਮਦਦ ਕਰਿਆ ਕਰੋ, ਹੋ ਸਕੇ ਉਹਨੂੰ ਦੇਣ ਜੋਗੇ ਨਹੀਂ, ਅਤੇ ਉਹਦੇ ਨਾਲ ਅੱਛਾ ਖਿਲਾ ਕੇ ਕਰ ਲਿਆ ਕਰੋ। ਠੀਕ ਹੈ, ਤਾਂ ਕਿ ਅਗਲੇ ਬੰਦੇ ਦਾ ਵੀ ਦਿਲ ਹੈ, ਜਿਵੇਂ ਆਪਣਾ ਦਿਲ ਹੈ ਉਹਦਾ ਵੀ ਉਵੇਂ ਦਾ ਦਿਲ ਹੈ। ਠੀਕ ਹੈ, ਅਤੇ ਜੇ ਸਵਾਬ ਲੈਣਾ ਚਾਹੁੰਦੇ ਹੋ ਤਾਂ ਆਪਣੇ ਨੌਕਰ, ਆਪਣੇ ਗਰੀਬ ਆਸੇ ਪਾਸੇ ਵਾਲੇ ਹਮਸਾਏ, ਉਹਨਾਂ ਦੀ ਮਦਦ ਅਮਦਾਦ ਕਰਿਆ ਕਰੋ, ਅੱਲਾ ਪਾਕ ਉਹਦਾ ਡਬਲ ਅਜਰ ਦਿੰਦਾ। ਠੀਕ ਹੈ, ਘਾਟਾ ਨਹੀਂ ਪੈਂਦਾ, ਸਗੋਂ ਦੀ ਰੱਬ ਰਿਜ਼ਕ 'ਚ ਇਜ਼ਾਫਾ ਕਰਦਾ। ਠੀਕ ਹੈ, ਖੁਸ਼ ਰਹੋ, ਫਿਰ ਆਬਾਦ ਰਹੋ, ਇਨਸ਼ਾਅੱਲਾ ਮਿਲਾਂਗੇ ਫਿਰ ਕਿਸੇ ਅੱਛੀ ਗੱਲ ਨਾਲ। ਆਪਣੇ ਚੈਨਲ ਨੂੰ ਬਹੁਤ ਸਾਰਾ ਪਿਆਰ ਅਤੇ ਸਪੋਰਟ ਦਿਆ ਕਰੋ। ਠੀਕ ਹੈ, ਵੀਡੀਓ ਸ਼ੇਅਰ ਕਰਿਆ ਕਰੋ, ਹੈ, ਅਤੇ ਬਹੁਤ ਸਾਰੀਆਂ ਦੁਆਵਾਂ ਦੇ ਨਾਲ ਇਨਸ਼ਾਅੱਲਾ ਫਿਰ ਕਿਸੇ ਨਵੀਂ ਗੱਲ ਨਾਲ। ਓਕੇ, ਫਿਰ ਅੱਲਾ ਹਾਫਿਜ਼।